ਉਹ ਅੰਦਰਲੇ ਗਿਆਨ ਨੂੰ ਝੂਠਾ ਸਾਬਤ ਕਰਨ ਦੇ ਲਈ ਉਹ ਬਾਹਰ ਮੰਦਰ ਵੀ ਬਣਾ ਦਿੰਦੇ ਹਨ ਅਤੇ ਉਹ ਮੰਦਰਾਂ ਦੇ ਦਰਵਾਜ਼ੇ ਵੀ ਘੁਮਾ ਦਿੰਦੇ ਹਨ ਜਿਹੜੇ ਝੂਠੇ ਹੁੰਦੇ ਹਨ। ਗੁਰਬਾਣੀ ਵਿੱਚ ਵੀ ਜਿਹੜੇ ਸ਼ਬਦ ਆਏ ਹਨ ਉਹਨਾਂ ਦਾ ਜਿਹੜਾ ਬਾਹਰੀ ਰੂਪ ਬਣਾ ਦਿੱਤਾ ਗਿਆ ਹੈ ਤਾਂ ਕਿ ਕਿਸੇ ਦਾ ਧਿਆਨ ਇਸ ਚੀਜ਼ ਵੱਲ ਨਾ ਹੀ ਜਾਵੇ ਕਿ ਤੇਰੇ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ, ਕਿ ਸਾਰਾ ਕੁਛ ਤਾਂ ਤੇਰੇ ਅੰਦਰ ਹੈ ਅਤੇ ਜਿਹੜਾ ਬਾਹਰ ਢੂੰਡਣਾ ਉਹ ਭਰਮ ਭੁਲਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਭੈਰੋ ਭਗਤ ਨਾਮਦੇਵ ਜੀ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਭਗਤ ਨਾਮਦੇਵ ਜੀ ਇੱਥੇ ਉਪਦੇਸ਼ ਕਰਦੇ ਹਨ ਕਿ ਜਦੋਂ ਹੁਕਮ ਦੀ ਸਮਝ ਪੈਂਦੀ ਹੈ, ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ, ਜਦੋਂ ਪਤਾ ਲੱਗਦਾ ਹੈ ਕਿ ਜਿਹੜਾ ਜਗਤ ਇੱਕ ਤਮਾਸ਼ਾ ਹੈਗਾ ਤਾਂ ਫਿਰ ਜਿਹੜਾ ਮਨ ਹੈਗਾ ਉਹਨੂੰ ਸਮਝ ਪੈਂਦੀ ਹੈ ਕਿ ਇਹ ਜੱਗ ਧੂਏ ਕਾ ਪਹਾੜ ਹੈਗਾ। ਫਿਰ ਉਹ ਇਹਦੇ ਵੱਲੋਂ ਮੂੰਹ ਮੋੜ ਕੇ ਜਿਹੜਾ ਧਿਆਨ ਹੈਗਾ ਆਪਣਾ ਉਹ ਅੰਤਰਮੁਖੀ ਕਰ ਲੈਂਦਾ ਹੈਗਾ, ਕਿਉਂਕਿ ਪਹਿਲਾਂ ਤਾਂ ਸੰਸਾਰ ਉਹਨੂੰ ਸੱਚ ਲੱਗਦਾ ਸੀਗਾ, ਪਰ ਜਦੋਂ ਸੰਸਾਰ ਤੋਂ ਉੱਪਰ ਉੱਠਿਆ, ਮਾਇਆ ਦੇ ਗਿਆਨ ਤੋਂ ਉੱਪਰ ਉੱਠਿਆ, ਦੁਬਾਰਾ ਜਦੋਂ ਧਿਆਨ ਅੰਤਰਮੁਖੀ ਹੁੰਦਾ ਹੈ ਅਤੇ ਉਹਨੂੰ ਦੇਹਰੇ ਵਿੱਚ ਆਉਣਾ ਕਿਹਾ ਹੈ, ਜਾਂ ਗੁਰਬਾਣੀ ਵਿੱਚ ਆਉਂਦਾ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਹੜਾ ਬਾਹਰਮੁਖੀ ਧਿਆਨ ਹੈ ਜਦੋਂ ਅੰਤਰਮੁਖੀ ਹੋ ਜਾਂਦਾ ਹੈਗਾ ਅਤੇ ਉਦੋਂ ਜਿਹੜਾ ਧਿਆਨ ਪੂਰਾ ਹੋ ਜਾਂਦਾ ਹੈਗਾ। ਆਪਣਾ ਮਨ ਚਿੱਤ ਕਹਾਏ ਬਿਨ ਗੁਰ ਆਪਾਂ ਨਹੀਂ ਜਾਏ। ਜਿੰਨਾ ਚਿਰ ਆਪਣਾ ਮਨ ਚਿੱਤ ਇੱਕ ਨਹੀਂ ਹੁੰਦਾ ਉਹਨਾਂ ਚਿਰ ਆਪਾਂ ਨੂੰ ਸੱਚ ਦੀ ਸਮਝ ਨਹੀਂ ਆਉਂਦੀ। ਇਸ ਤਰ੍ਹਾਂ ਜਦੋਂ ਉਹਨਾਂ ਦਾ ਮਨ ਚਿੱਤ ਇੱਕ ਹੋ ਗਿਆ, ਅੰਦਰ ਆਪਣੇ ਮੂਲ ਦਾ ਗਿਆਨ ਲੈਣਾ ਸ਼ੁਰੂ ਕੀਤਾ ਹੈ, ਅਤੇ ਜਦੋਂ ਆਪਾਂ ਆਪਣੇ ਮੂਲ ਦਾ ਗਿਆਨ ਲੈਂਦੇ ਹਾਂ, ਭਗਤ ਕਰਤ ਨਾਮਾ ਪਕੜ ਉਠਾਇਆ, ਭਗਤੀ ਕਰਨ ਕਰਕੇ, ਸੱਚ ਦਾ ਗਿਆਨ ਲੈਣ ਕਰਕੇ ਫਿਰ ਜਿਹੜਾ ਹੁਕਮ ਹੈਗਾ ਉਹ ਸਿਰ 'ਤੇ ਹੱਥ ਧਰਦਾ ਹੈ। ਹੁਕਮ ਦੀ ਬਖਸ਼ਿਸ਼ ਹੁੰਦੀ ਹੈ। ਨਾਮਾ ਜਿਹੜਾ ਹੈਗਾ, ਜਿਹੜਾ ਆਪਣਾ ਮੂਲ ਨਾਮ ਹੈ, ਪਰ ਉਹਦੀ ਜਿਹੜੀ ਕਮੀ ਹੋਣ ਕਰਕੇ ਉਹਨੇ ਸਰੀਰ ਧਾਰਨ ਕਰਕੇ ਜਿਹੜਾ ਸਰੀਰ ਵਿੱਚ ਹੈਗਾ, ਜਿਹੜਾ ਜੀਵ ਹੈਗਾ ਉਹਨੂੰ ਨਾਮਾ ਕਿਹਾ ਗਿਆ। ਨਾਮ ਦਾ ਬੀਜ ਹੈਗਾ ਪਰ ਨਾਮਾ ਹੈਗਾ, ਅਜੇ ਪੂਰਾ ਗਿਆਨ ਨਹੀਂ ਹੈਗਾ। ਇਸ ਤਰ੍ਹਾਂ ਜਦੋਂ ਭਗਤੀ ਕਰਦਾ ਹੈ ਅਤੇ ਗੁਰਬਾਣੀ ਦਾ ਵਚਨ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਫਿਰ ਜਿਹੜਾ ਸਮਰੱਥ ਗੁਰੂ ਹੈਗਾ, ਜਿਹੜਾ ਹੁਕਮ ਹੈ, ਜਿਹੜਾ ਸ਼ਬਦ ਗੁਰੂ ਹੈਗਾ, ਬਖਸ਼ਿਸ਼ ਕਰ ਦਿੰਦਾ, ਇਹਨੂੰ ਸੱਚ ਦੀ ਸਮਝ ਆਉਣ ਲੱਗ ਜਾਂਦੀ ਹੈ। ਕਹਿੰਦੇ ਗੁਰ ਕੀਨੀ ਕਿਰਪਾ, ਗਿਆਨ ਨੇ ਕਿਰਪਾ ਕੀਤੀ ਹੈ ਅਤੇ ਹਰ ਨਾਮ ਦੀ ਹੈ, ਆਪਣਾ ਜਿਹੜਾ ਮੂਲ ਉਹਦਾ ਗਿਆਨ ਦੇ ਮਿਲ ਗਿਆ ਹੈ। ਕਹਿੰਦੇ ਜਿਸ ਦੇਖ ਚਰਨ, ਉਹ ਗਿਆਨ ਦੇ ਗੁਣਾਂ ਨੂੰ ਦੇਖ ਕੇ ਜਿਹੜੇ ਔਗਣ ਹੈਗੇ ਉਹ ਡਰ ਜਾਂਦੇ ਹੈਗੇ ਅਤੇ ਉਹ ਫਿਰ ਭੱਜ ਜਾਂਦੇ ਹਨ। ਸੰਤ ਸੰਗੀ ਲੈ ਚੜ੍ਹਿਓ ਸ਼ਿਕਾਰ, ਮ੍ਰਿਗ ਪਕੜੇ ਬਿਨ ਘੋਰ ਹਥਿਆਰ। ਜਦੋਂ ਸੱਚ ਦਾ ਸੰਗ ਆਪਾਂ ਕਰਦੇ ਹਾਂ, ਸੱਚ ਦਾ ਗਿਆਨ ਲੈਂਦੇ ਹਾਂ, ਤਾਂ ਜਿਹੜੇ ਇਹ ਵਿਕਾਰ ਹੈਗੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਅਗਿਆਨਤਾ ਹੈ, ਭਰਮ ਹੈ, ਇਹ ਸਾਰੇ ਜਿਹੜੇ ਫਿਰ ਛੱਡ ਕੇ ਭੱਜ ਜਾਂਦੇ ਹੈਗੇ। ਇਹ ਸੱਚ ਦੀ ਅਣਹੋਂਦ ਕਰਕੇ ਹੁੰਦੇ ਆ, ਪਰ ਜਦੋਂ ਸੱਚ ਲੈਣਾ ਸ਼ੁਰੂ ਕਰ ਦਈਏ ਤਾਂ ਭੱਜ ਜਾਂਦੇ ਹਨ। ਭਗਤ ਕਰਤ ਨਾਮਾ ਪਕੜ ਉਠਾਇਆ। ਹੁਣ ਪਹਿਲਾਂ ਤਾਂ ਜਿੰਨਾ ਚਿਰ ਧਿਆਨ ਆਪਣਾ ਬਾਹਰਮੁਖੀ ਹੈਗਾ, ਜਾਗਤ ਕੋ ਸੂਤਾ ਕਹੇ ਸੂਤੇ ਕੋ ਜਾਗਤ, ਉਹਨਾਂ ਚਿਰ ਤਾਂ ਇਹ ਜਿਹੜਾ ਸਤਿਗੁਰ ਜਾਗਦਾ ਹੈ ਦੇਵ ਭੁੱਲੀ ਮਾਲਨੀ ਹੈ। ਇਹੋ ਸਤਿਗੁਰ ਤਾਂ ਜਾਗਦਾ ਹੈ, ਪਰ ਇਹ ਬੁੱਧੀ ਸੁੱਤੀ ਹੋਣ ਕਰਕੇ ਉਹਨੂੰ ਸੁੱਤਾ ਪਿਆ ਮੰਨਦਾ ਅਤੇ ਆਪਣੇ ਆਪ ਨੂੰ ਜਾਗਦਾ ਮੰਨਦੀ ਹੈਗੀ ਆ। ਕਹਿੰਦੇ ਜਾਗਤ ਕੋ ਸੂਤਾ ਕਹੇ ਸੂਤੇ ਕੋ ਜਾਗਤ। ਜਿੰਨਾ ਚਿਰ ਇਹ ਆਪਾਂ ਜੇ ਇਹ ਸੰਸਾਰੀ ਲੈਵਲ 'ਤੇ ਸਵੇਰੇ ਉੱਠਣ ਨੂੰ ਜਾਗਣਾ ਮੰਨਦੇ ਹਾਂ ਤਾਂ ਇਹ ਜਾਗਣਾ ਨਹੀਂ ਹੈ। ਗੁਰਬਾਣੀ ਅਨੁਸਾਰ ਜਾਗਣਾ ਉਹ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਦੋਂ ਆਪਾਂ ਨੂੰ ਸੱਚ ਦੇ ਗਿਆਨ ਦੀ ਆਪਾਂ ਵਡਿਆਈ ਕਰਦੇ ਹਾਂ, ਉਹਦੀ ਸਮਝ ਹੁੰਦੀ ਹੈ, ਉਹ ਵੇਲਾ ਹੈਗਾ ਸੱਚ ਨਾਉ ਵਡਿਆਈ ਵਿਚਾਰ। ਜਦੋਂ ਸੱਚ ਦੇ ਗਿਆਨ ਦੀ ਜਿਹੜੀ ਹੈਗੀ ਆ ਉਹਦੀ ਸਿਫਤ ਸਲਾਹ ਕਰਦੇ ਹਾਂ, ਉਹਦੀ ਵਿਚਾਰ ਕਰਦੇ ਹਾਂ, ਉਹਨੂੰ ਅੰਮ੍ਰਿਤ ਵੇਲਾ ਕਿਹਾ ਗਿਆ, ਉਹਨੂੰ ਸੱਚ ਨਾਉ ਦਾ ਵੇਲਾ ਕਿਹਾ ਗਿਆ। ਜਦੋਂ ਸੱਚ ਦੀ ਸਮਝ ਆਉਂਦੀ ਆ ਅਤੇ ਫਿਰ ਆਪਾਂ ਸੱਚ ਦੀ ਵਿਖਿਆਨ ਕਰਦੇ, ਵਿਆਖਿਆ ਕਰਦੇ ਹੈਗੇ। ਅਤੇ ਇਸ ਤਰ੍ਹਾਂ ਜਿਹੜਾ ਹੈਗਾ ਅਗਿਆਨਤਾ ਵਿੱਚ ਸੁੱਤਾ ਹੋਇਆ ਸੀ, ਤਾਂ ਜਦੋਂ ਗਿਆਨ ਦੀ ਰੋਸ਼ਨੀ ਹੁਕਮ ਦੇ ਅਨੁਸਾਰ ਹੀ ਹੋ ਜਾਂਦਾ ਹੈ, ਫਿਰ ਤੇ ਹੁਕਮ ਦੀ ਬਖਸ਼ਿਸ਼ ਹੁੰਦੀ ਹੈ ਤਾਂ ਉਹਨੂੰ ਸੱਚ ਦੀ ਸਮਝ ਆਉਂਦੀ ਹੈਗੀ ਆ। ਗੁਰਬਾਣੀ ਦਾ ਬਚਨ ਹੈ, ਨਾਨਕ ਸਤਿਗੁਰ ਭੇਟੀਐ ਪੂਰੀ ਹੋਵੇ ਜੁਗਤ, ਹਸੰਦਿਆਂ ਖਿਲੰਦਿਆਂ ਪਹਿਨਾਉਂਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਨਾਨਕ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਸੱਚ ਦੇ ਗਿਆਨ ਨਾਲ ਭੇਟ ਹੁੰਦੀ ਹੈ, ਸੱਚ ਦੇ ਗਿਆਨ ਦੀ ਸਮਝ ਆਉਂਦੀ, ਉਦੋਂ ਜਿਹੜੀ ਜੁਗਤੀ ਪੂਰੀ ਹੁੰਦੀ ਹੈ। ਜਿੰਨਾ ਚਿਰ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਵਿੱਚੋਂ ਆਪਣੇ ਮੂਲ ਦਾ ਗਿਆਨ ਨਹੀਂ ਹੁੰਦਾ, ਉਹਨਾਂ ਚਿਰ ਜਿਹੜੀ ਜੁਗਤੀ ਅਧੂਰੀ ਹੈਗੀ ਆ। ਕਿਉਂਕਿ ਜਿਹੜੀ ਜੁਗਤੀ ਹੈ ਉਹ ਜੁਗਤੀ ਤਾਂ ਇਹੀ ਹੈ ਕਿ ਗੁਰ ਗਿਆਨ ਪਦਾਰਥ ਨਾਮ ਹੈ। ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹਦੇ ਵਿੱਚ ਜਿਹੜੀ ਸਮਝ ਆਉਣੀ ਆ, ਜਿਹੜੀ ਅਕਲ ਆਉਣੀ, ਉਹਨੂੰ ਨਾਮ ਕਿਹਾ ਗਿਆ ਹੈ। ਪਰ ਆਪਾਂ ਉਹਨੂੰ ਤਾਂ ਲੈ ਨਹੀਂ ਰਹੇ, ਆਪਾਂ ਤਾਂ ਵਾਹਿਗੁਰੂ ਵਾਹਿਗੁਰੂ ਕਰ ਰਹੇ ਹਾਂ, ਕੋਈ ਰਾਮ ਰਾਮ ਕਰ ਰਿਹਾ, ਕੋਈ ਅੱਲਾ ਅੱਲਾ ਕਰ ਰਿਹਾ ਹੈ।
ਇਹ ਅਧੂਰੀਆਂ ਜੁਗਤੀਆਂ ਹਨ। ਇਹਨਾਂ ਵਿੱਚੋਂ ਕੁਛ ਵੀ ਹਾਸਲ ਹੋਣ ਵਾਲਾ ਨਹੀਂ ਹੈ। ਗੁਰਬਾਣੀ ਦਾ ਵਚਨ ਹੈ, ਜਮੀ ਜਮਾ ਕੇ ਵਿਖੇ ਸਦੀਵ ਕਰਮ ਭਰਮ ਹੈ। ਇਹ ਸੰਸਾਰ ਦੇ ਵਿੱਚ ਜਿੰਨੇ ਵੀ ਆਪਾਂ ਸਰੀਰ ਨਾਲ ਕਰਮ ਕਰਦੇ ਉਹ ਭਰਮ ਹੈ ਗਿਆ, ਕਿਉਂਕਿ ਆਪਾਂ ਸਰੀਰ ਹੈ ਨਹੀਂ ਗੇ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂ ਮਨ ਤਾਂ ਜੋਤ ਦਾ ਸਰੂਪ ਹੈ, ਪਰ ਆਪਣੇ ਮੂਲ ਦੀ ਸਮਝ ਨਾ ਹੋਣ ਕਰਕੇ ਆਪਾਂ ਬਾਹਰਮੁਖੀ ਕਰਮ ਧਰਮ ਕਰ ਰਹੇ ਹੈਗੇ। ਬਾਹਰ ਜੇ ਕੋਈ ਬਰਤਨਾਂ ਦੀ ਸੇਵਾ ਕਰਦਾ ਤਾਂ ਕਹਿੰਦਾ ਮੈਂ ਭਾਂਡਿਆਂ ਦੀ ਸੇਵਾ ਕਰਦਾ, ਅਤੇ ਜੇ ਕੋਈ ਹੋਰ ਗੁਰਦੁਆਰੇ ਵਿੱਚ ਕੋਈ ਲੰਗਰ ਦੀ ਸੇਵਾ ਕਰਦਾ। ਇਹ ਜਿਹੜੀਆਂ ਸਾਰੀਆਂ ਸੇਵਾਵਾਂ ਹਨ, ਗੁਰਬਾਣੀ ਅਨੁਸਾਰ ਸਭ ਤੋਂ ਜਿਹੜੀ ਉੱਤਮ ਸੇਵਾ ਹੈ, ਗੁਰ ਕੀ ਸੇਵਾ ਸ਼ਬਦ ਵਿਚਾਰ ਹੈ। ਜਿਹੜੀ ਅਸਲੀ ਸੇਵਾ, ਆਪਣੇ ਮੂਲ ਦੀ ਸੇਵਾ, ਆਪਣੇ ਆਪ ਨੂੰ ਸਮਝਣਾ ਜਿਹੜਾ ਹੈਗਾ, ਉਹ ਸ਼ਬਦ ਵਿਚਾਰ ਵਾਲੀ ਹੈ, ਉਹ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਜਦੋਂ ਸੱਚ ਦੇ ਗਿਆਨ ਨਾਲ ਭੇਂਟ ਹੁੰਦੀ ਹੈ ਜਾਂ ਸੱਚ ਦੇ ਗਿਆਨ ਦੀ ਸਮਝ ਆਉਂਦੀ ਹੈ, ਫਿਰ ਉਹ ਗੁਰਮੁਖ ਬਣ ਜਾਂਦਾ ਹੈ ਅਤੇ ਫਿਰ ਉਹ ਸੰਸਾਰ ਵਿੱਚ ਹੱਸਦਾ ਖੇਡਦਾ ਪਹਿਨਦਾ ਖਾਂਦਾ ਮੁਕਤ ਹੁੰਦਾ, ਕਿਉਂਕਿ ਉਹਨੂੰ ਸੱਚ ਦੀ ਸਮਝ ਹੈ ਕਿ ਜਿਹੜਾ ਸੰਸਾਰ ਹੈਗਾ ਇੱਥੇ ਸਦਾ ਰਹਿਣਾ ਨਹੀਂ ਹੈ। ਰਹਿਣਾ ਨਹੀਂ ਐਤ ਜਗ ਤੱਕ ਆਇਤ ਗਰਭ ਹੰਢੀਏ, ਕਿ ਸੰਸਾਰ ਵਿੱਚ ਰਹਿਣਾ ਨਹੀਂ ਤਾਂ ਫਿਰ ਹੰਕਾਰ ਕਰਨ ਦਾ ਕੀ ਫਾਇਦਾ ਹੈਗਾ। ਕਿ ਹਸਤ ਖੇਲਤ ਤੇਰੇ ਦੇਵਰੇ ਆਇਆ, ਉਹਨਾਂ ਨੇ ਆਪਣੀ ਭਾਸ਼ਾ ਅਨੁਸਾਰ ਲਿਖਿਆ ਹੈ। ਇੱਥੇ ਮੰਦਿਰ ਦੀ ਗੱਲ ਨਹੀਂ ਹੈ ਕਿ ਮੰਦਿਰ ਦੇ ਬਾਹਰ ਬੈਠਿਆ ਸੀ। ਜਿਹੜਾ ਦੇਹੁਰਾ ਹੈਗਾ, ਦੇਹੁਰਾ ਗੁਰਬਾਣੀ ਅਨੁਸਾਰ ਜਿਵੇਂ ਖਾਇਓ ਦੇਵਾ ਖਾਇਓ ਦੇਵਲ ਖਾਇਓ ਜੰਗਮ ਜਾਤੀ, ਭਗਤ ਪੀਪਾ ਜੀ ਵੀ ਇਹ ਜਿਹੜੇ ਕਾਇਆ ਹੈਗੇ ਆ, ਅਤੇ ਜਿਹੜਾ ਦੇਹੁਰਾ ਹੈਗਾ ਉਹਨੂੰ ਉਹ ਦੇਵਲ ਨੂੰ ਦੇਵਰਾ ਕਹਿ ਰਹੇ ਹਨ। ਦੇਹੁਰਾ ਜਿਹੜਾ ਮੰਦਿਰ ਹੁੰਦਾ ਉਹਦੇ ਵਿੱਚ ਦੇਵਾ ਰਹਿੰਦਾ ਹੈਗਾ। ਜਿਵੇਂ ਮੰਦਿਰ ਹੈ, ਮੰਦਿਰ ਦੇ ਵਿੱਚ ਸ਼ਿਵਲਿੰਗ ਬਣਾਇਆ ਹੋਇਆ ਹੈਗਾ, ਇਸੇ ਤਰ੍ਹਾਂ ਇੱਥੇ ਵੀ ਜਿਹੜਾ ਹੈਗਾ ਦੇਹੁਰਾ ਆਇਆ ਹੈਗਾ। ਪਰ ਦੇਹੁਰਾ ਜਿਹੜਾ ਭਗਤਾਂ ਦੇ ਲਈ ਜਿਹੜਾ ਦੇਹੁਰਾ ਉਹ ਹਿਰਦਾ ਹੁੰਦਾ ਹੈਗਾ, ਨਾ ਕਿ ਬਾਹਰ ਮੰਦਿਰ ਜਾਂ ਕੋਈ ਹੋਰ ਚੀਜ਼। ਇਸ ਕਰਕੇ ਭਗਤ ਪੀਪਾ ਜੀ ਵੀ ਉਹ ਇੱਥੇ ਇਹ ਕਹਿੰਦੇ ਹੈਗੇ ਕਿ ਜਿਹੜਾ ਦੇਵਲ ਹੈਗਾ, ਅਤੇ ਇੱਥੇ ਇਹਨਾਂ ਨੇ ਦੇਹੁਰਾ ਕਿਹਾ ਹੈ। ਇਸ ਕਰਕੇ ਆਪਾਂ ਨੂੰ ਇੱਥੇ ਸਮਝਣ ਦੀ ਬਹੁਤ ਲੋੜ ਹੈ ਕਿ ਭਗਤ ਅੰਦਰ ਦੀ ਗੱਲ ਕਰਦੇ ਆ, ਬਾਹਰ ਸੰਸਾਰੀ ਚੀਜ਼ਾਂ ਦੇ ਨਾਲ ਇਹਦਾ ਕੋਈ ਰਿਲੇਸ਼ਨ ਨਹੀਂ ਹੈਗਾ। ਪਰ ਉਹ ਅੰਦਰਲੇ ਗਿਆਨ ਨੂੰ ਝੂਠਾ ਸਾਬਤ ਕਰਨ ਦੇ ਲਈ ਉਹ ਬਾਹਰ ਮੰਦਿਰ ਵੀ ਬਣਾ ਦਿੰਦੇ ਹਨ, ਅਤੇ ਉਹ ਮੰਦਿਰਾਂ ਦੇ ਦਰਵਾਜ਼ੇ ਵੀ ਘੁਮਾ ਦਿੰਦੇ ਹਨ ਜਿਹੜੇ ਝੂਠੇ ਹੁੰਦੇ ਹਨ। ਗੁਰਬਾਣੀ ਵਿੱਚ ਵੀ ਜਿਹੜੇ ਸ਼ਬਦ ਆਏ ਹਨ ਉਹਨਾਂ ਦਾ ਜਿਹੜਾ ਬਾਹਰੀ ਰੂਪ ਬਣਾ ਦਿੱਤਾ ਗਿਆ ਹੈ, ਤਾਂ ਕਿ ਕਿਸੇ ਦਾ ਧਿਆਨ ਇਸ ਚੀਜ਼ ਵੱਲ ਨਾ ਹੀ ਜਾਵੇ ਕਿ ਤੇਰੇ ਐਸੇ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀਂ, ਬਾਹਰ ਢੂੰਡੇ ਸੋ ਭਰਮ ਭੁਲਾਈ, ਕਿ ਸਾਰਾ ਕੁਛ ਤਾਂ ਤੇਰੇ ਅੰਦਰ ਹੈ ਅਤੇ ਜਿਹੜਾ ਬਾਹਰ ਢੂੰਡਣਾ ਉਹ ਭਰਮ ਭੁਲਾਈ ਹੈ। ਇਸੇ ਕਰਕੇ ਸਾਡੇ ਵੀ ਗੁਰਦੁਆਰੇ ਬਣਾਏ ਗਏ ਆ, ਸਰੋਵਰ ਬਣਾਏ ਗਏ ਹੈ। ਉਹਨਾਂ ਦੇ ਨਾਲ ਜਿਹੜੇ ਸ਼ਬਦ ਹੈਗੇ ਆ, ਸ਼ਬਦ ਅੰਦਰ ਦੀ ਗੱਲ ਕਰਦੇ। ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਹਾਤੇ ਕਊਆ ਹੰਸ ਹੋਵੇ। ਅੰਮ੍ਰਿਤਸਰ ਜਿਹੜਾ ਹੈਗਾ ਉਹ ਅੰਦਰ ਵਾਲਾ ਹੈਗਾ, ਸਤਿਗੁਰ ਸਤਵਾਦੀ, ਇਹਨੂੰ ਸੱਚ ਦੀ ਸਮਝ ਹੈ, ਉਹ ਆਪਣੇ ਅੰਦਰ ਰਹਿੰਦਾ ਹੈਗਾ। ਅਤੇ ਉਸ ਅੰਦਰ ਜੇ ਹੋਰ ਵੀ ਕੋਈ ਨਹਾਵਣ ਜਾਵੇ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਅਤੇ ਉਹ ਜਿਹੜਾ ਕਾਂ ਵਾਲੀ ਬਿਰਤੀ ਵਾਲਾ ਮਨ ਹੁੰਦਾ ਉਹ ਵੀ ਹੰਸ ਬਣ ਸਕਦਾ ਹੈ, ਉਹਨੂੰ ਵੀ ਸੱਚ ਦੀ ਸਮਝ ਆ ਸਕਦੀ। ਗੱਲ ਤਾਂ ਇਹ ਸੀਗੀ, ਪਰ ਆਪਾਂ ਜਿਹੜਾ ਉਹ ਬਾਹਰਮੁਖੀ ਧਿਆਨ ਕਰਕੇ ਹਰਿਮੰਦਰ ਸਾਹਿਬ ਦੇ ਨਾਲ ਉਹ ਗੱਲ ਜੋੜੀ ਹੋਈ ਹੈਗੀ ਆ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਹੁਣ ਰਾਮਦਾਸ ਦਾ ਵੀ ਸਰੋਵਰ ਜਿਹੜਾ ਦਾਸ ਉਹਦਾ ਸਰੋਵਰ ਅੰਦਰ ਹੁੰਦਾ ਹੈ, ਉਹ ਅੰਦਰ ਨਹਾਉਂਦਾ ਹੈ, ਬਾਹਰ ਨਹੀਂ ਨਹਾਉਂਦਾ ਹੈਗਾ। ਇਸੇ ਤਰ੍ਹਾਂ ਜਿਹੜੇ ਇਹ ਸਾਰੇ ਸ਼ਬਦ ਹੈਗੇ ਆ ਇੱਕ ਦੀ ਗੱਲ ਕਰਦੇ ਆ। ਹੁਣ ਜਿਹੜਾ ਜਿਹਨੇ ਇੱਕ ਨੂੰ ਸਮਝਣਾ ਹੈ ਉਹਨੂੰ ਆਪਣੇ ਆਪ ਇਹਨੂੰ ਸਮਝਣਾ ਹੈਗਾ, ਕਿਉਂਕਿ ਸਾਰੇ ਇੱਕ ਦਾ ਹੀ ਰੂਪ ਹੈ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਸ਼ੀਪੇ ਕੇ ਜਨਮ ਕਾਹੇ ਕਵਾਇਆ। ਇਹ ਜਾਦਮ ਰਾਇਆ, ਮੈਂ ਤਾਂ ਛੋਟੀ ਜਾਤੀ ਵਾਲਾ ਹਾਂ, ਪਰ ਤੁਸੀਂ ਬੜੀ ਕਿਰਪਾ ਕੀਤੀ ਹੈ, ਮੈਨੂੰ ਜਗਾ ਦਿੱਤਾ ਹੈ। ਅਤੇ ਮੈਨੂੰ ਤਾਂ ਇਸ ਹੀ ਨਹੀਂ ਪਤਾ ਸੀਗਾ ਕਿ ਮੈਂ ਜਿਹੜਾ ਜਨਮ ਹੈ ਕਿਉਂ ਲਿਆ ਹੈਗਾ, ਪਰ ਤੁਹਾਡੀ ਕਿਰਪਾ ਹੋਈ ਹੈਗੀ ਆ। ਮੈਨੂੰ ਹੁਕਮ ਦੀ ਸਮਝ ਆਈ ਹੈ, ਅੰਦਰੋਂ ਜਿਹੜਾ ਗਿਆਨ ਉਹਦੇ ਨਾਲ ਸਮਝ ਆਈ ਹੈ, ਅਤੇ ਮੈਨੂੰ ਇਸ ਚੀਜ਼ ਦੀ ਸਮਝ ਆ ਗਈ ਹੈ ਕਿ ਜਿਹੜਾ ਇਹ ਜੱਗ ਧੂਏਂ ਕਾ ਪਹਾੜ ਹੈ, ਤੈ ਸਾਚਾ ਮਾਨਿਆ ਕੇ ਵਿਚਾਰ। ਵੀ ਕਿਹੜੀ ਗੱਲ ਨਾਲ ਤੂੰ ਇਹਨੂੰ ਸੱਚਾ ਮੰਨਿਆ ਤਾਂ ਧੂਏਂ ਦਾ ਪਹਾੜ ਹੈਗਾ, ਸਦਾ ਰਹਿਣ ਵਾਲਾ ਨਹੀਂ ਹੈਗਾ। ਲੈ ਕਮਲੀ ਚੱਲਿਓ ਪਲਟਾਏ, ਦਿਹੁਰੇ ਪਾਛੇ ਬੈਠਾ ਜਾਏ। ਹੁਣ ਜਦੋਂ ਕਮਲੀ ਆਇਆ, ਅਤੇ ਕਮਲੀ ਇੱਕ ਤਾਂ ਇਹਨਾਂ ਨੇ ਜਿਹੜਾ ਹੈਗਾ ਸਰੀਰ ਦੇ ਉੱਪਰ ਕਾਲੀ ਲੋਈ ਲੈ ਲੈਂਦੇ, ਉਹਨੂੰ ਆਪਾਂ ਕੰਬਲੀ ਵੀ ਕਹਿ ਦਿੰਦੇ। ਪਹਿਲਾਂ ਉਦੋਂ ਲੋਈ ਤੋਂ ਥੋੜ੍ਹਾ ਜਿਹਾ ਮੋਟਾ ਕੱਪੜਾ ਹੁੰਦਾ ਸੀ, ਉਹਨੂੰ ਕੰਬਲੀ ਕਹਿੰਦੇ ਸੀਗੇ। ਉਹ ਕੰਬਲੀ ਹੈਗੀ ਆ। ਕਹਿੰਦੇ ਲੈ ਕੰਬਲੀ ਚੱਲਿਓ ਪਲਟਾਏ। ਹੁਣ ਇੱਥੇ ਇਹਨਾਂ ਨੇ ਇਹ ਕਹਿ ਦਿੱਤਾ ਕਿ ਉਹ ਕੰਬਲੀ ਦੀ ਬੁੱਕਲ ਮਾਰ ਗਏ ਅਤੇ ਉਹ ਦੇਹੁਰੇ ਦੇ ਪਿੱਛੇ ਆ ਕੇ ਬੈਠ ਗਿਆ। ਹੁਣ ਇੱਥੇ ਤਾਂ ਗੱਲ ਗੁਰਬਾਣੀ ਤਾਂ ਹੁਣ ਇਹ ਕੋਈ ਸੰਸਾਰੀ ਗੱਲ ਥੋੜ੍ਹਾ ਕਰ ਰਹੀ ਹੈਗੀ ਆ। ਗੁਰਬਾਣੀ ਵਿੱਚ ਜਿਹੜਾ ਜਦੋਂ ਆਪਾਂ ਤਾਂ ਕਹੀ ਜਾਂਦੇ ਸੱਚੀ ਬਾਣੀ ਹੈਗੀ ਆ, ਜੇ ਸੱਚੀ ਬਾਣੀ ਹੈਗੀ ਆ ਅਤੇ ਜੇ ਬਾਹਰ ਦੀ ਗੱਲ ਆਪਾਂ ਕਰ ਰਹੇ ਹਾਂ ਤਾਂ ਕੱਚੀ ਬਾਣੀ ਬਣ ਜਾਂਦੀ ਹੈਗੀ ਹੈ। ਮੰਦਿਰ ਜਿਹੜਾ ਘੁੰਮ ਜਾਣਾ ਹੈਗਾ ਉਹ ਜੜ ਹੈਗਾ, ਜੜ ਦਾ ਗਿਆਨ ਹੈਗਾ, ਉਹਦੇ ਵਿੱਚ ਕੋਈ ਤੱਤ ਨਹੀਂ ਹੈਗਾ। ਲੈ ਕਮਲੀ ਚੱਲਿਓ ਪਲਟਾਏ, ਦਿਹੁਰੇ ਪਾਛੇ ਬੈਠਾ ਜਾਏ। ਹੁਣ ਗੁਰਬਾਣੀ ਦੱਸਦੀ ਹੈ ਕਮਲੀ ਕਿਹਨੂੰ ਕਹਿੰਦੇ ਹੈਗੇ। ਕਹਿੰਦੇ ਦੁਰਮਤ ਮਦ ਜੋ ਪੀਵਤੇ, ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ, ਨਾਨਕ ਸੱਚ ਅਮਲੀ।
ਜਿਹੜਾ ਦੁਰਮਤ ਦਾ ਗਿਆਨ ਲੈਂਦੇ ਆ, ਗਿਆਨਤਾ ਵਾਲਾ ਗਿਆਨ ਲੈਂਦੇ ਆ, ਤਾਂ ਉਹਨਾਂ ਦੀ ਜਿਹੜੀ ਅਕਲ ਹੈਗੀ ਆ ਉਹ ਕਮਲੀ ਹੋ ਜਾਂਦੀ ਹੈਗੀ ਆ। ਕਹਿੰਦੇ ਇੱਕ ਤਾਂ ਕਮਲੀ ਸੀ, ਦੂਜੀ ਸਿਵਿਆਂ ਦੇ ਰਾਹ ਪੈ ਗਈ। ਹੁਣ ਇੱਕ ਤਾਂ ਆਪਣੇ ਕੋਲ ਗਿਆਨ ਪਹਿਲਾਂ ਹੀ ਸੰਸਾਰੀ ਹੁੰਦਾ ਹੈਗਾ, ਦੂਸਰੀਆਂ ਆਪਾਂ ਨੂੰ ਇਹ ਉੱਪਰੋਂ ਜਿਹੜੀਆਂ ਸਾਖੀਆਂ ਸੁਣ ਲਈਆਂ ਕਿ ਜਿਹੜਾ ਭਗਤ ਨਾਮਦੇਵ ਜੀ ਸੀਗਾ ਉਹਦੇ ਲਈ ਜਿਹੜਾ ਪਰਮੇਸ਼ਰ ਨੇ ਉਹ ਦਿਉਰਾ ਘੁਮਾ ਦਿੱਤਾ ਹੈਗਾ। ਹੁਣ ਜਦੋਂ ਇਹ ਜਿਹੜੀ ਚੀਜ਼ 'ਤੇ ਤੁਸੀਂ ਜੇ ਵਿਸ਼ਵਾਸ ਕਰਦੇ ਆ, ਇਹ ਬਿਲਕੁਲ ਝੂਠ ਹੈਗਾ, ਇਹ ਸੱਚ ਨਹੀਂ ਹੈਗਾ। ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਕੋਈ ਵੀ ਚੀਜ਼ ਘੁੰਮਣੀ ਹੈ ਜਿਹੜੀ ਘੁੰਮ ਹੋ ਹੀ ਸਕਦੀ ਹੈ ਜੇ ਉਹਦੇ ਥੱਲੇ ਐਕਸਲ ਲੱਗਿਆ ਹੋਇਆ ਹੈਗਾ, ਐਕਸਲ 'ਤੇ ਰੱਖੀ ਹੋਈ ਹੈਗੀ ਆ, ਤਾਂ ਫਿਰ ਤੁਸੀਂ ਦੇਖਿਆ ਹੋਏਗਾ ਕਿ ਕੁਛ ਹੋਟਲ ਵੀ ਜਿਹੜੇ ਹੈਗੇ ਉਹ ਐਕਸਲ 'ਤੇ ਹੈਗੇ ਤਾਂ ਉਹ ਘੁੰਮਦੇ ਹੈਗੇ ਆ, ਅਤੇ ਉਹਨਾਂ ਦਾ ਮੂੰਹ ਜਿਹੜਾ ਉਹ ਘੁੰਮ ਜਾਂਦਾ ਹੈਗਾ ਜਾਂ ਉਹ ਰੋਟੇਟ ਕਰਦੇ ਹੈਗੇ। ਇੱਦਾਂ ਹੀ ਬਿਲਡਿੰਗਾਂ ਵੀ ਅੱਜ ਕੱਲ੍ਹ ਕਾਫੀ ਬਣੀਆਂ ਹਨ ਐਕਸਲ 'ਤੇ ਹੋਣ ਕਰਕੇ, ਜਦੋਂ ਭੁਚਾਲ ਆਉਂਦਾ ਹੈ ਅਤੇ ਉਹ ਮੂਵ ਹੁੰਦੀਆਂ, ਪਰ ਉਹ ਫਿਰ ਵੀ ਇੱਧਰ ਉੱਧਰ ਨਹੀਂ ਜਾਂਦੀਆਂ। ਪਰ ਇੱਥੇ ਜਦੋਂ ਹੁਣ ਉਹ ਭਗਤ ਤਾਂ ਅੰਦਰਲੇ ਦਿਹੁਰੇ ਮਨ ਦੀ ਗੱਲ ਕਰਦੇ ਕਿ ਪਹਿਲਾਂ ਜਿਹੜਾ ਮੇਰਾ ਧਿਆਨ ਪਹਿਲੀ ਕਰੂਪ ਗੁਜਾਤਕ ਲੱਖਣੀ ਜਿਹੜੀ ਬੁੱਧੀ ਹੋਣ ਕਰਕੇ ਜੋ ਸੰਸਾਰ ਤੋਂ ਗਿਆਨ ਲਿਆ ਸੀ, ਉਹਦੇ ਕਰਕੇ ਮਾਧਵ ਵਿਦਿਆ ਹਿਤਕੀਨ ਵਿਵੇਕ ਦੀਪ ਮਲੀਨ, ਉਹਦੇ ਕਰਕੇ ਜਿਹੜਾ ਦੀਪ ਸੀਗਾ, ਜਿਹੜਾ ਸੋਚਣ ਸ਼ਕਤੀ ਸੀ, ਮਲੀਨ ਹੋਈ ਸੀ। ਕਿਤੇ ਜੋ ਸੰਸਾਰੀ ਕਹਿੰਦੇ ਸੀ ਤਾਂ ਸੱਚ ਮੰਨਦੇ ਸੀ, ਪਰ ਜਦੋਂ ਉਹਨੂੰ ਸੱਚ ਦੀ ਸਮਝ ਪਈ ਹੈ ਤਾਂ ਉਹ ਜਿਹੜਾ ਧਿਆਨ ਹੈਗਾ, ਉਹ ਜਿਹੜੀ ਬੁੱਧੀ ਹੈਗੀ ਆ, ਉਹ ਬਾਹਰ ਵੱਲੋਂ ਧਿਆਨ ਛੱਡ ਕੇ ਉਹ ਪਲਟ ਗਈ, ਭਾਵ ਉਹ ਤੋਂ ਮੋੜ ਕੱਟ ਲਿਆ ਉਹਨੇ, ਅਤੇ ਉਹ ਤੋਂ ਪਲਟ ਕੇ ਆਪਣੇ ਮੂਲ ਵੱਲ ਧਿਆਨ ਕੀਤਾ, ਅੰਤਰਮੁਖੀ ਗਿਆਨ ਨੂੰ ਸਮਝਣ ਦੀ ਗੱਲ ਕੀਤੀ, ਆਪਣੇ ਅੰਦਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਅਤੇ ਲੈ ਕਮਲੀ ਚੱਲਿਓ ਪਲਟਾਏ। ਹੁਣ ਜਿਹੜੀ ਆਪਣਾ ਅਗਿਆਨਤਾ ਵਾਲੀ ਬੁੱਧੀ ਨੂੰ ਛੱਡ ਕੇ ਗੁਰਬਾਣੀ ਦਾ ਉਪਦੇਸ਼, ਸੱਚ ਦਾ ਗਿਆਨ ਲੈ ਕੇ ਆਪਾਂ ਜਿਹੜਾ ਆਪਣੇ ਮੂਲ ਦਾ ਗਿਆਨ ਲੈਣ ਲਈ ਹੁਕਮ ਦੇ ਪਿੱਛੇ ਚੱਲਣਾ ਹੈ। ਜਿਵੇਂ ਜਿਵੇਂ ਆਪਾਂ ਨੂੰ ਗੁਰਬਾਣੀ ਸਮਝਾਏਗੀ ਉਵੇਂ ਉਵੇਂ ਆਪਾਂ ਨੂੰ ਉਹਦੀ ਸਮਝ ਆਏਗੀ। ਸ਼ਰਤ ਇਹ ਹੈ ਕਿ ਆਪਾਂ ਸੱਚ ਕਰਕੇ ਗੁਰਬਾਣੀ ਨੂੰ ਮੰਨਣਾ ਹੈਗਾ। ਦਿਹੁਰੇ ਪਾਛੇ ਬੈਠਾ ਜਾਏ। ਹੁਣ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਹੋ ਕੇ ਸੱਚ ਨੂੰ ਸਮਝਣ ਲਈ ਹਿਰਦੇ ਆਕਾਸ਼ ਵਿੱਚ ਬੈਠ ਜਾਂਦਾ ਹੈਗਾ। ਹਿਰਦੇ ਆਕਾਸ਼ ਵਿੱਚ ਧਿਆਨ ਲਿਆਉਂਦਾ ਹੈ, ਉੱਥੇ ਸ਼ਬਦ ਦੀ ਵਿਚਾਰ ਕਰਦਾ ਹੈ, ਉੱਥੇ ਸ਼ਬਦ ਗੁਰੂ ਸਪਰਸ਼ ਕਰਦਾ ਹੈ। ਜਿਵੇਂ ਜਿਵੇਂ ਇਹਨੂੰ ਫਿਰ ਹੁਕਮ ਹੁੰਦਾ ਹੈ ਉਹਦੇ ਅਨੁਸਾਰ ਇਹ ਚੱਲਦਾ ਹੈ। ਇਹਨੂੰ ਕਿਹਾ ਗਿਆ ਕਿ ਲੈ ਕਮਲੀ ਚੱਲਿਓ ਪਲਟਾਏ। ਹੋਰ ਕੋਈ ਇਹ ਨਹੀਂ ਹੈਗਾ ਕਿ ਉਹ ਕਮਲੀ ਉੱਪਰ ਲਈ ਹੋਈ ਸੀਗੀ ਅਤੇ ਮੰਦਰ ਦੇ ਬਾਹਰਲੇ ਪਾਸੇ ਜਾ ਕੇ ਬੈਠ ਗਿਆ, ਪਿਛਲੇ ਪਾਸੇ ਤਾਂ ਜਿਹੜਾ ਉਹ ਦਿਹੁਰਾ ਘੁੰਮ ਗਿਆ ਸੀਗਾ। ਇਹ ਗੱਲ ਜਿਹੜੀ ਹੈ ਬਿਲਕੁਲ ਝੂਠ ਹੈ। ਭਾਵੇਂ ਤੁਸੀਂ ਦੇਖਿਆ ਹੋਏਗਾ ਕਿ ਮੰਦਰ ਦਾ ਉਹਨਾਂ ਨੇ ਦਰਵਾਜ਼ਾ ਘੁੰਮਿਆ ਹੋਇਆ ਦਿਖਾ ਰਹੇ ਹਨ, ਕਿਉਂਕਿ ਜੇ ਇਸ ਗੱਲ ਨੂੰ ਤੁਸੀਂ ਸੱਚ ਮੰਨਦੇ ਹੋ ਨਾ, ਹਰਿਮੰਦਰ ਸਾਹਿਬ ਜਿਹੜਾ ਬਣਿਆ ਹੋਇਆ ਹੈ, ਸਰੋਵਰ ਜਿਹੜਾ ਬਣਿਆ ਹੋਇਆ ਹੈ, ਉਹਦੇ ਨਾਲ ਵੀ ਇਹੋ ਹੀ ਕਹਿ ਰਹੇ ਹਨ ਕਿ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿੱਤੇ ਨਾਤੇ ਕਊਆ ਹੰਸ ਹੋਵੇ, ਕਿ ਜਿਹੜਾ ਅੰਮ੍ਰਿਤਸਰ ਹੈਗਾ, ਹੁਣ ਗੁਰਬਾਣੀ ਤਾਂ ਅੰਮ੍ਰਿਤਸਰ ਹਿਰਦੇ ਨੂੰ ਕਹਿ ਰਹੀ ਹੈਗੀ, ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਨੂੰ ਕਹਿ ਰਹੀ ਹੈਗੀ। ਹੁਣ ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ ਕਿ ਤੇਰੇ ਅੰਦਰ ਹੈਗਾ, ਉੱਥੇ ਨਹਾਉਣਾ ਹੈਗਾ। ਪਰ ਇਹਨਾਂ ਨੇ ਜਦੋਂ ਉਹ ਹੁਣ ਹਰਿਮੰਦਰ ਸਾਹਿਬ ਦੇ ਜਿਹੜਾ ਸਰੋਵਰ ਨਾਲ ਗੱਲ ਜੋੜ ਦਿੱਤੀ ਹੈ, ਇਸ ਕਰਕੇ ਜਿਹੜਾ ਲੋਕਾਂ ਨੂੰ ਲੱਗਦਾ ਹੈ ਜਾਂ ਸੰਗਤਾਂ ਨੂੰ ਲੱਗਦਾ ਹੈ ਕਿ ਇਹ ਬਾਹਰ ਇਸੇ ਜਿਹੜਾ ਪਾਣੀ ਹੈਗਾ, ਜਿਹਨੂੰ ਇਹਨਾਂ ਨੇ ਅੱਜ ਕੱਲ੍ਹ ਟਰੀਟ ਪਲਾਂਟ ਵੀ ਲਾਇਆ ਹੋਇਆ, ਕਿਉਂਕਿ ਪਾਣੀ ਗੰਦਾ ਹੁੰਦਾ, ਜਿਹੜਾ ਹੁਣ ਅੰਮ੍ਰਿਤ ਹੁੰਦਾ ਉਹ ਗੰਦਾ ਥੋੜ੍ਹਾ ਹੁੰਦਾ ਹੈਗਾ। ਅਤੇ ਉਹਦੇ ਨਾਲ ਇਹ ਝੂਠੀਆਂ ਸਾਖੀਆਂ ਕਈ ਵਾਰ ਜੋੜਦੇ ਆ ਵੀ ਪਿੰਗਲੇ ਦੇ ਇਹਦੇ ਨਾਲ ਅੰਗ ਠੀਕ ਹੋ ਗਏ। ਜੇ ਇੱਦਾਂ ਠੀਕ ਹੋ ਜਾਂਦਾ ਫਿਰ ਭਗਤ ਪੂਰਨ ਸਿੰਘ ਦੇ ਸਾਰੇ ਪਿੰਗਲੇ ਲਿਆ ਕੇ ਉੱਥੇ ਠੀਕ ਕਿਉਂ ਨਹੀਂ ਕਰ ਲੈਂਦੇ? ਇਸ ਕਰਕੇ ਇਹ ਝੂਠ ਇੱਦਾਂ ਹੀ ਬੋਲਦੇ ਹੈਗੇ ਆ, ਸਾਖੀਆਂ ਕੱਢ ਲੈਂਦੇ ਜਦੋਂ ਇਹਨਾਂ ਨੂੰ ਸੱਚ ਦੀ ਸਮਝ ਨਹੀਂ ਆਉਂਦੀ ਹੈਗੀ ਹੈ। ਇਸ ਕਰਕੇ ਹੁਣ ਜਦੋਂ ਭਗਤ ਨਾਮਦੇਵ ਜੀ ਆਪਣਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਕਰਦੇ ਹਨ, ਨਹੀਂ ਤਾਂ ਪਹਿਲਾਂ ਉਹ ਵੀ ਇਹੀ ਮੰਨਦੇ ਹੋਣਗੇ ਜਿਵੇਂ ਅੱਜ ਕੱਲ੍ਹ ਆਪਾਂ ਵੀ ਮੰਨਦੇ ਸੀਗੇ ਪਹਿਲਾਂ। ਕਹਿੰਦੇ ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕੋ ਦਿਹੁਰਾ ਫਿਰੇ। ਕਹਿੰਦੇ ਜਿਵੇਂ ਜਿਵੇਂ ਭਗਤ ਨਾਮਦੇਵ ਜੀ ਸੱਚ ਦੇ ਗਿਆਨ ਦੇ ਗੁਣਾਂ ਦੀ ਵਿਆਖਿਆ ਕਰਦੇ ਹਨ, ਉਹਦੀ ਸਿਫਤ ਸਲਾਹ ਕਰਦੇ ਹਨ, ਭਗਤ ਜਨਾਂ ਕੋ ਦਿਹੁਰਾ ਫਿਰੇ। ਹੁਣ ਹੋਰ ਜਿਹੜੇ ਸੱਚ ਦੇ ਗਿਆਨ ਨੂੰ ਸਮਝਣ ਵਾਲੇ ਹਨ, ਉਹਨਾਂ ਦੇ ਜਿਹੜੇ ਮਨ ਹੈਗੇ ਆ ਉਹ ਵੀ ਅੰਤਰਮੁਖੀ ਹੋ ਰਹੇ ਹਨ। ਜਿਵੇਂ ਹੁਣ ਆਪਾਂ ਭਗਤ ਨਾਮਦੇਵ ਜੀ ਦੀ ਬਾਣੀ ਪੜ੍ਹਦੇ ਹਾਂ, ਜੇ ਆਪਾਂ ਨੂੰ ਸਮਝ ਪੈਂਦੀ ਹੈ ਤਾਂ ਆਪਾਂ ਜੋ ਉਹਨਾਂ ਨੇ ਕਿਹਾ ਉਹੀ ਕਰਾਂਗੇ, ਅਤੇ ਉਹ ਕਰਨ ਨਾਲ ਜੇ ਉਹਨਾਂ ਦਾ ਦਿਹੁਰਾ ਫਿਰ ਗਿਆ ਸੀ, ਜੇ ਉਹਨਾਂ ਦਾ ਮਨ ਚੇਂਜ ਹੋ ਗਿਆ ਸੀ ਤਾਂ ਆਪਣਾ ਵੀ ਹੋ ਜਾਏਗਾ। ਇਹਨੂੰ ਦਿਹੁਰਾ ਫਿਰਨਾ ਕਿਹਾ ਗਿਆ ਹੈ, ਨਾ ਕਿ ਬਾਹਰ ਜਿਹੜਾ ਇਹ ਮੰਦਰ ਦਾ, ਜੇ ਚਲੋ ਮੰਨ ਵੀ ਲਓ ਕਿ ਉਹ ਦਰਵਾਜ਼ਾ ਘੁੰਮ ਗਿਆ ਸੀਗਾ ਅਤੇ ਉਹਦੇ ਨਾਲ ਕਿਸੇ ਨੂੰ ਉਹਦੇ 'ਚੋਂ ਕੀ ਤੱਤ ਗਿਆਨ ਮਿਲੂਗਾ? ਕੁਛ ਮਿਲੂਗਾ? ਕੁਛ ਵੀ ਨਹੀਂ ਮਿਲੂਗਾ। ਇਹ ਸਭ ਜਦੋਂ ਕਿਸੇ ਨੂੰ ਇਹ ਸੱਚ ਦੀ ਸਮਝ ਨਹੀਂ ਆਉਂਦੀ, ਫਿਰ ਉਹ ਇਹਦੇ ਨਾਲ ਸਾਖੀ ਜੋੜ ਲੈਂਦਾ ਹੈ। ਸਾਖੀ ਇਹੋ ਜਿਹਾ ਟੀਕਾ ਲੱਗਦਾ ਹੈ, ਬਹੁਤ ਕਹਿ ਰਹੇ ਜੀ ਅਜੇ ਤੱਕ ਉਹ ਮੰਦਰ ਘੁੰਮਿਆ ਹੋਇਆ ਹੈਗਾ। ਹੁਣ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਵੀ ਕੋਈ ਲਹਿਰ ਚੱਲਦੀ ਹੈ, ਕੁਛ ਬੰਦੇ ਉਹਦੇ ਪੱਖ ਵਿੱਚ ਹੁੰਦੇ ਹਨ, ਕੁਛ ਸੱਚ ਅਨੁਸਾਰੀ ਹੁੰਦੇ, ਕੁਛ ਝੂਠ ਅਨੁਸਾਰੀ ਹੁੰਦੇ ਹਨ। ਇਸ ਕਰਕੇ ਜਿਹੜੇ ਸੱਚ ਅਨੁਸਾਰੀ ਉਹ ਤਾਂ ਸੱਚ ਨੇ ਸੱਚੇ ਰਹਿਣਾ ਹੈ, ਪਰ ਉਹਦੇ ਖਿਲਾਫ ਜਿਹੜੀਆਂ ਦੂਜੀਆਂ ਇੱਦਾਂ ਦੀਆਂ ਚੀਜ਼ਾਂ ਘੜ ਦਿੱਤੀਆਂ ਜਾਂਦੀਆਂ ਹਨ, ਇੱਦਾਂ ਦੀ ਉਹਦੇ ਬਾਰੇ ਬੁੱਕਾਂ ਲਿਖ ਦਿੱਤੀਆਂ ਜਾਂਦੀਆਂ ਹਨ, ਤਾਂ ਕਿ ਜਿਹੜੀ ਆਉਣ ਵਾਲੀ ਪੀੜ੍ਹੀਆਂ ਹਨ
ਉਹਨੂੰ ਸੱਚ ਬੇਸ਼ੱਕ ਸੱਚ ਹੁੰਦਾ ਹੈ, ਪਰ ਉਹ ਸਮਝਣ ਤੋਂ ਇਨਕਾਰੀ ਹੋ ਜਾਂਦੇ, ਕਿਉਂਕਿ ਝੂਠ ਇੰਨਾ ਪ੍ਰਬਲ ਹੈ। ਇਸ ਕਰਕੇ ਆਪਾਂ ਨੂੰ ਸਮਝਣ ਦੀ ਲੋੜ ਹੈ। ਭਗਤ ਬਾਹਰ ਦੀ ਗੱਲ ਨਹੀਂ ਕਰਦੇ, ਭਗਤ ਇੱਕ ਦੀ ਗੱਲ ਕਰਦੇ ਹਨ ਕਿ ਇੱਕ ਦੇ ਜਿਹੜੇ ਗੁਣ ਹੈਗੇ, ਹੁਣ ਇੱਕ ਦੇ ਗੁਣ ਸਮਝਾਉਂਦੇ ਹੈ। ਇੱਥੇ ਵੀ ਇਹੀ ਹੈ ਕਿ ਜਿਉਂ ਜਿਉਂ ਨਾਮਾ ਹਰ ਗੁਣ 'ਚ, ਹਰ ਦੇ ਵਿੱਚ ਗੁਣ ਕੀ ਹੈਗੇ, ਜਿਹੜਾ ਇੱਕ ਹੈ ਉਹਦੇ ਵਿੱਚ ਗੁਣ ਹੈਗੇ ਓਂਕਾਰ, ਸਤਿਨਾਮ, ਕਰਤਾ ਪੁਰਖ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈਭੰਗ। ਜੇ ਕੋਈ ਇੱਕ ਹੈ, ਜਿਹਨੂੰ ਸੱਚ ਦੀ ਸਮਝ ਹੈਗੀ ਆ, ਤਾਂ ਉਹਦੇ ਵਿੱਚ ਇਹ 8 ਗੁਣ ਹੋਣੇ ਚਾਹੀਦੇ ਆ। ਅਸ਼ਟਵੀਂ ਅਸ਼ਟ ਧਾਤ ਕੀ ਕਾਇਆ, ਤਾਮ ਅਕੁਲ ਮਹਾਨਿਧਿ ਰਾਇਆ। ਇਹ ਜਿਹੜੀ ਹੈ 8 ਗੁਣਾਂ ਵਾਲੀ ਕਾਇਆ ਹੈਗੀ ਆ, ਜਿਹਦੀ ਵੀ ਹੈਗੀ ਆ, ਤੇ ਉਹ ਆਪ ਹੀ ਅਕੁਲ ਹੈਗਾ। ਮਹਾਨਿਧਿ ਰਾਇਆ, ਉਹ ਜਿਹੜਾ ਸੱਚ ਦੇ ਗਿਆਨ ਦਾ ਉਹ ਆਪ ਹੀ ਖਜ਼ਾਨਾ ਹੈਗਾ। ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਉਹਨੂੰ 8 ਗੁਣਾਂ ਦੀ ਸਮਝ ਹੈ, ਫਿਰ ਉਹ ਸ਼ਬਦ ਘੜ ਕੇ ਸਮਝਾਉਂਦਾ ਹੈ, ਆਪ ਵੀ ਸਮਝਦਾ, ਦੂਸਰਿਆਂ ਨੂੰ ਵੀ ਸਮਝਾਉਂਦਾ ਹੈ। ਘੜੀਏ ਸ਼ਬਦ ਵਿਗਾਸ, ਉਹਦੇ ਜਿਹੜੇ ਸ਼ਬਦ ਹੈ ਘੜੇ ਹੋਏ, ਉਹਨਾਂ ਦੇ ਨਾਲ ਸੰਗਤਾਂ ਦੇ ਮਨ ਵਿੱਚ ਵੀ ਜਿਹੜਾ ਹੈਗਾ ਵਿਕਾਸ ਹੁੰਦਾ ਹੈ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਜਿਹੜਾ ਜਦੋਂ ਉਪਦੇਸ਼ ਦੇ ਰਹੇ ਹਨ, ਤੇ ਹੋਰ ਵੀ ਜਿਹੜੇ ਜਿਗਿਆਸੂ ਹਨ, ਉਹਨਾਂ ਦੇ ਵੀ ਅੰਦਰ ਚਾਨਣਾ ਹੁੰਦਾ ਹੈ। ਉਹਨਾਂ ਨੂੰ ਉਹ ਵੀ ਅਗਿਆਨਤਾ ਛੱਡ ਕੇ ਗਿਆਨ ਲੈ ਰਹੇ ਹਨ। ਪਰ ਜੇ ਆਪਾਂ ਭਗਤ ਨਾਮਦੇਵ ਜੀ ਦਾ ਉਹ ਮੰਦਰ ਵਾਲੀ ਗੱਲ ਨੂੰ ਸੱਚ ਮੰਨਦੇ ਹਨ, ਤਾਂ ਫਿਰ ਆਪਾਂ ਗਿਆਨ ਨਹੀਂ, ਫਿਰ ਅਗਿਆਨਤਾ ਲੈ ਰਹੇ ਹਾਂ। ਅਗਿਆਨਤਾ ਦੇ ਨਾਲ ਜਿਹੜੀ ਇਹ ਬੁੱਧੀ ਕਮਲੀ ਹੋ ਜਾਊਗੀ, ਮਤ ਮਲੀਨ ਹੋ ਜਾਏਗੀ, ਫਿਰ ਸੱਚ ਦੀ ਸਮਝ ਨਹੀਂ ਆ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।